हेलो एवरीवन दोस्तों तुहाडे नाल फिर तो हाजिर हाँ अज एक होर सक्सैसफुल कैंडिडेट नू रूबरू करवाने दे लई। अज साडे नाल ने जगजीत सिंह जो कि डिस्ट्रिक्ट फतेहगढ़ साहब के रहने वाले ने ते इन्हां दा अज ओपन वर्क परमिट कैनेडा का वीज़ा स्टैंप होके आया हैगा। सो इन्हां दा एक्सपीरियंस तुहाडे नाल शेयर करांगे। कोशिश हुंदी है कि ਇੱਦਾਂ ਦੇ ਕੈਂਡੀਡੇਟ ਦਾ ਐਕਸਪੀਰੀਅੰਸ ਤੁਹਾਡੇ ਨਾਲ ਸ਼ੇਅਰ ਕਰੀਏ ਜਿਨ੍ਹਾਂ ਨੂੰ ਕੋਈ ਕੰਪਲੀਕੇਸ਼ਨ ਸੀ ਜਿਨ੍ਹਾਂ ਦੀ ਫਾਈਲ ਦੇ ਵਿੱਚ ਜਾਂ ਜਿਨ੍ਹਾਂ ਨੂੰ ਕੋਈ ਦਿੱਕਤ ਆਈ ਅਤੇ ਕਿਵੇਂ ਉਹਨਾਂ ਦਾ ਸਫ਼ਰ ਇਹ ਰਿਹਾ। ਅੱਜ ਦੇ ਵੀਡੀਓ ਦੇ ਵਿੱਚ ਫਿਰ ਉਹੀ ਹਾਈਲਾਈਟ ਹੈਗੀ ਹੈ ਕਿ ਇਹਨਾਂ ਦਾ ਵੀਜ਼ਾ ਕਿਸੇ ਹੋਰ ਕੰਸਲਟੈਂਟ ਤੋਂ ਪਹਿਲਾਂ ਇਹਨਾਂ ਨੇ ਲਗਵਾਇਆ ਸੀ, ਰਿਫਿਊਜ਼ ਹੋ ਗਿਆ ਸੀਗਾ ਅਤੇ ਰਿਫਿਊਜ਼ਲ ਤੋਂ ਬਾਅਦ ਇਹ ਸਾਡੇ ਕੋਲ ਆਏ ਸੀਗੇ ਅਤੇ ਅਸੀਂ ਇਹਨਾਂ ਦਾ ਜਿਹੜਾ ਹੈਗਾ ਵੀਜ਼ਾ ਗ੍ਰਾਂਟ ਕਰਕੇ ਦਿੱਤਾ। ਵੀਡੀਓ ਦੇਖਣ ਤੋਂ ਬਾਅਦ ਹੋ ਸਕਦਾ ਬਹੁਤ ਸਾਰੇ ਐਸੇ ਕੈਂਡੀਡੇਟ ਨੇ ਜਿਨ੍ਹਾਂ ਦਾ ਸਾਨੂੰ ਪਤਾ ਲੱਗਦਾ ਕਿ ਰਿਫਿਊਜ਼ਲ ਆਈ ਹੋਈ ਹੈ ਇਸ ਪ੍ਰੋਡਕਟ ਦੇ ਵਿੱਚ, ਉਹਨਾਂ ਨੂੰ ਹੋਪ ਨਜ਼ਰ ਆਏਗੀ ਕਿਉਂਕਿ ਅਸੀਂ ਅਕਸਰ ਇਹ ਗੱਲ ਕਹਿੰਦੇ ਰਹਿੰਦੇ ਹਾਂ ਕਿ ਜੇਕਰ ਤੁਹਾਡਾ ਵੀਜ਼ਾ ਕਿਸੇ ਵੀ ਕਾਰਨ ਰਿਫਿਊਜ਼ ਹੋ ਗਿਆ ਤਾਂ ਤੁਹਾਨੂੰ ਮਾਯੂਸ ਹੋਣ ਦੀ ਜ਼ਰੂਰਤ ਨਹੀਂ ਹੈਗੀ ਹੈ। ਜ਼ਰੂਰਤ ਹੈ ਸਹੀ ਤਰੀਕੇ ਦੇ ਨਾਲ ਫਾਈਲ ਨੂੰ ਅੰਬੈਸੀ ਦੇ ਵਿੱਚ ਦੁਬਾਰਾ ਅਪਲਾਈ ਕਰਨ ਦੀ, ਅਤੇ ਜੇਕਰ ਤੁਸੀਂ ਇਸ ਤਰ੍ਹਾਂ ਕਰਦੇ ਹੋ ਤਾਂ ਤੁਹਾਨੂੰ ਵੀ ਵੀਜ਼ਾ ਜਿਹੜਾ ਹੈਗਾ ਮਿਲੇਗਾ ਅਤੇ ਨਾਲ ਨਾਲ इस वीडियो राही उन्हां नूं भी मैसेज मिलेगा जिन्हां ने फाइल हजे नवे तरीके तो पहली बार लगानी है। सो वह किहड़ियां गल्लां दा ध्यान रखन, सो इन्हां दा एक्सपीरियंस शेयर करदे आं। सो जगजीत सब तो पहला तो तुहानूं बहुत बहुत मुबारकां। थैंक यू वीर जी। सो फाइनली तुहाडा जिहड़ा हैगा वीज़ा आ गया हैगा, जिवें असीं दस्सिया तुसीं भी साडा यूट्यूब देखदे रहिंदे हो, अज उह दिन आ गया कि अज तुहाडा वीडियो बणदा। मैं सोचदा हुंदा सी मैं कदों बैठूंगा, कदों बैठोंगे। चलो अज उह लक्की दिन आ गया ते मुबारकां तुहानूं। थोड़ा दर्शकां नूं अपने बारे दसो। हाँ जी हाँ जी, सत श्री अकाल जी। मेरा नाम जगजीत सिंह है जी, तो मेरी वाइफ स्टडी वेस्ते गए थे जी कैनेडा। ठीक है। तो उस तो बाद मैं फतेहगढ़ साहब का रहने वाला जी। फतेहगढ़ का रहने। हाँ जी, वो 2019 के विच गए थे जी। ठीक है। चलो उस तो बाद फिर मैंने किसी ने इतने ही दसा जी ग्लोबिस का ही, मैं आया भी सी इतने। ठीक है। चलो इतने आके जी फिर मैं मतलब सारा उन्होंने मैं दसिया भी थोड़ी जी स्टेटमेंट है भी ये थोड़ी जी मतलब थोड़ी जी होर वधिया बनानी पेगी जी। ठीक है। चलो फिर मैनू किसी ने मेरे दोस्त मित्र ने दसाई भी इस तरह करके एक अपना राजपरे तो कोई है जी। ठीक है। वो चलो उन्होंने को गए मैं, उन्होंने मैनू बस थोड़ा पता ही हल्लाशेरी देती कहने गले कोई नहीं। अच्छा। मैरिज का पूछा जी मेरा भी कि टाइम हो गया, मैं जी भी 1.5 साल, कहने बस कोई चक्कर नहीं थोड़ा तो पक्का है। सो कहना मतलब पहला तुसी साड़े को लाए सी? मैं उस तो पहला आया सी जी, पर साड़े जेड़े सेल्स वाले ने उन्होंने कहा तानू थोड़ा तुसी रुको रुको जी। हाँ, वो कहने भी थोड़ा है जी भी थोड़ियां कमियां पेशियां कमियां पेशियां ने। हाँ जी। मैरिज का पुछया भी कदों हुई कितना टाइम हो गया, मैं चलो कहने 1.5 साल, कहने कोई चक्कर नहीं मतलब थोड़ा ओके है कम पेपर। मैं उन्होंने कहा भी मैं मेरी स्टेटमेंट मतलब मैं पूछा सी भी मेरी घट्ट, कहते कोई मैटर नहीं करती चीज ज्यादा। ठीक है। सब नूं भी गल क्लीयर करूंगा, साडे ऑफिस दे विच जदों कोई विजिट करदा जां सानूं कोई कॉन्टैक्ट करदा है तां ज़्यादातर केसिस दे विच असीं इह देखदे आ कि उन्हां दी जिहड़ी फाइनैंशियल डॉक्यूमेंटेशन है उहदे विच काफ़ी कमियां हुंदियां ने, ते साडी टीम वल्लों खास करके उन्हां एप्लीकेंट्स नूं स्पैशल हदायत दित्ती जांदी है कि तुसीं फाइल लगाउण दे विच जल्दबाजी ना करो ते तुसीं अपनी फाइनैंशियल जिहड़ी सिचुएशन है उहनूं इंप्रूव करो। जदों तुहाडी डॉक्यूमेंटेशन प्रॉपर तैयार हो जाएगी तुसीं अपनी फाइल उदों ही लगाओ, उहदे लई हो सकदा है तुहानूं महीना दो महीने तीन महीने वेट करनी पै जाए, पर तुसीं जल्दबाजी ना करो। पर बहुत सारे केसां 'च जगजीत भी उहनां दे विचों ही ने कि इह चीज़ देखी गई है कि असीं उहनां नूं प्रॉपर समझाने आ पर उह क्योंकि उहनां नूं लगदा है कि दो तीन महीने वेट करनी पएगी तो वह किसी होर को जाते हैं तो उत्थे उन्होंने कहा जाता है कि तुम बिल्कुल फाइल लगा सकते हो, है ना। तो बट ऑबवियस है बंदा सोचता है कि मैं फाइल जल्दी लगाऊंगा तो मैं जल्दी जल्दी पहुंच जाऊंगा। सो साडी टीम वालों खास करके तुहानू जिहड़ी एडवाइस है कि असी बिल्कुल समझते हाँ कि तुहानू कैनेडा जाने की जल्दी हैगी है तो तुहानू कैनेडा जल्दी जाना भी चाहिए, पर एक चीज़ तुसी जरूर ध्यान रखो कि अपलाई करन नाल ही तुसी जल्दी कैनेडा नहीं जाओगे। सही तरीके दे नाल
सही कंसल्टेंट तो अप्लाई करके ही तुसीं कैनेडा जल्दी जाओगे। सो इहदे विच फर्क हैगा। तुसीं जगजीत मैं ना जदों साडे कोल कोई आंदा काउंसलिंग लई, हां जी, इह असीं गल करदे आं कि तुसीं ठीक है, उन्होंने तुहानूं हां करती, तुहानूं वधिया लग्गिया, हां जी, पर तुसीं इह नहीं सोचिआ कि यार इह बंदे इन्ने टाइम दे कम कर रहे ने, अक्सर इह काफ़ी वीडियो वगैरह भी शेयर करदे रहिंदे ने, ते टचवुड साडे ऑफिस स्टाफ भी बहुत वड्डा हैगा, है ना, ते तुहानूं इह नहीं आया कि यार इह बंदे ने ना कीती उह हां कर रहा भी इन्हां दा कोई मतलब तां होएगा? दिमाग च तां चलो आया सीगा डाउट जिद्दां भी इदां भी चलो उन्हां ने भी दस्सिआ पेपर वर्क, फिर कई वारी एवें हुंदा दिमाग च वी की पता उन्हां कोल कम ही ज्यादा हो भई वी सानूं आ, ते बाकी जदों किसे आपां नूं दस दिंदे वी हां तुहाडा तां तैयार ही, उन्हां मतलब विश्वास इन्ना दवाता जी मैनूं वी कोई चक्कर नहीं, तुहाडे पेपर भी सारा कुछ सही है, बिलकुल ओके है, गल टेंशन वाली कोई है नहीं, ते फिर उह थोड़ा जिहा हो गया जी वी कित्थे दो महीने मैं उह करूंगा, पर मैनूं अज लगदा जी शायद मैनूं लगदा वी उह दो महीने वेट ना करने दे चक्कर च मैं घटो घट डेढ़ साल वेट करी, हां सो बेटर सी उह दो महीने वेट कर लैंदे तां आपां नूं 18 महीने बच जांदे जी। ठीक है, हां जी, हां ओके। तुहाडी मैरिज पुरानी सीगी? मैरिज पुरानी सीगी, हां जी। ज्यादातर केसेस दे विच देखा जांदा है खास करके उह कैंडिडेट जिन्हां दी मैरिज पुरानी हुंदी है जां उन्हां दा रिलेशन पुराना हुंदा है ਤੇ ਉਹ ਬੜੇ ਓਵਰ ਕੌਨਫੀਡੈਂਸ ਕਹਿ ਲਓ, ਉਹ ਸੋਚਦੇ ਨੇ ਕਿ ਸਾਡਾ ਤਾਂ ਵੀਜ਼ਾ ਆ ਹੀ ਜਾਣਾ। ਬਿਲਕੁਲ, ਤੁਹਾਡਾ ਵੀਜ਼ਾ ਜੇ ਤੁਹਾਡਾ ਰਿਲੇਸ਼ਨ ਜੈਨੂਨ ਹੈਗਾ, ਤੁਹਾਡੀ ਮੈਰਿਜ ਜੈਨੂਨ ਹੈ, ਤੁਹਾਡਾ ਵੀਜ਼ਾ 100% ਆਏਗਾ। ਪਰ ਇਕੱਲੀ ਮੈਰਿਜ ਤੇ ਰਿਲੇਸ਼ਨਸ਼ਿਪ ਨਹੀਂ, ਇਸ ਫਾਈਲ ਪ੍ਰੋਫਾਈਲ ਦੇ ਵਿੱਚ ਹੋਰ ਡਾਕੂਮੈਂਟੇਸ਼ਨ ਵੀ ਜਿਹੜੀ ਹੈ ਦੇਖੀ ਜਾਂਦੀ ਹੈ, ਹੋਰ ਬੜੇ ਡਾਕੂਮੈਂਟ ਨੇ ਤੁਹਾਡੀ ਇਨਕਮ ਬਾਰੇ, ਤੁਹਾਡੇ ਸਕਿੱਲ ਬਾਰੇ, ਤੁਹਾਡੀ ਬੈਂਕਿੰਗ ਬਾਰੇ, ਸੋ ਉਹ ਸਾਰਿਆਂ ਦਾ ਵੀ ਦੇਖਣਾ ਹੈ। ਕੀ ਦਿੱਕਤ ਸੀ ਤੁਹਾਡੀ ਫਾਈਲ 'ਚ ਜ਼ਿਆਦਾਤਰ ਟੈਕਨੀਕਲੀ? ਜ਼ਿਆਦਾਤਰ ਤਾਂ ਜੀ ਮੇਰੀ ਮਤਲਬ ਜਿਹੜੀ ਆਪਣਾ ਫਾਈਨੈਂਸ਼ੀਅਲ ਸੀਗਾ ਜੀ, ਉਹਦੇ ਵਿੱਚ ਬੈਂਕ ਸਟੇਟਮੈਂਟ ਦੀ ਪ੍ਰੋਬਲਮ ਸੀਗੀ ਜੀ, ਅਤੇ ਬਾਕੀ ਸਰ ਨੇ ਮੈਨੂੰ ਮਤਲਬ ਫਿਰ ਜਿਹੜੀ ਆਪਣੀ ਰਿਟਰਨ ਭਰਦਾ ਸੀਗਾ ਮੈਂ, ਉਹਦੇ ਵਿੱਚ ਵੀ ਮੈਨੂੰ ਕੁਝ ਹਦਾਇਤਾਂ ਦੱਸੀਆਂ ਇਹਨਾਂ ਨੇ ਵੀ ਇਹਨੂੰ ਇਸ ਤਰ੍ਹਾਂ ਇੰਪਰੂਵ ਕਰੋ, ਹਾਂਜੀ ਹਾਂ, ਤੋ ਕਰਕੇ ਫਿਰ ਮਤਲਬ ਸੈਟਿੰਗ ਆਈ ਜਿਵੇਂ ਜਿਵੇਂ, ਹਾਂਜੀ ਹਾਂ। ਪਿਛਲੀ ਵਾਰ ਜਦੋਂ ਤੁਸੀਂ ਉਹਨਾਂ ਤੋਂ ਫਾਈਲ ਲਗਾਈ ਸੀ ਤੇ ਉਹਨਾਂ ਨੇ, ਮੈਂ ਪਤਾ ਲੱਗਿਆ ਸੀ ਕਿ ਉਹਨਾਂ ਨੇ ਆਪਣੀ ਬੈਂਕ ਸਟੇਟਮੈਂਟ ਵੀ ਸਾਰੀ ਉਹਨਾਂ ਨੇ ਸ਼ੋਅ ਕੀਤੀ ਸੀ? ਹਾਂਜੀ, ਉਹਨਾਂ ਨੇ ਸ਼ੋਅ ਕੀਤੀ ਸੀਗੀ ਬੈਂਕ ਸਟੇਟਮੈਂਟ ਮੇਰੀ, ਤੇ ਮਤਲਬ ਜਿਵੇਂ ਫਿਰ ਅਸੀਂ ਤੁਹਾਨੂੰ ਦੁਬਾਰਾ ਪੁਰਾਣੀ ਆਪਦੀ ਸਟੇਟਮੈਂਟ ਸੈੱਟ ਕਰਨ ਨੂੰ, ਹਾਂਜੀ, ਤੁਸੀਂ ਕਿਹਾ ਵੀ ਤੁਸੀਂ ਮਤਲਬ ਕਿਹਾ ਵੀ ਇਹ ਆਪਣੀ ਉਹ ਕਰੋ ਵੀ ਮਤਲਬ ਇਹ ਚੀਜ਼ ਨਹੀਂ ਹੋਣੀ ਚਾਹੀਦੀ, ਕਿਉਂਕਿ ਜਦੋਂ ਤੁਸੀਂ ਆਪਣੀ ਕਰੋਗੇ ਤਾਂ ਉਹਦੀ ਜਿਹੜੀ ਸਟੇਟਮੈਂਟ ਆ ਉਹ ਤੁਹਾਡੀ ਪ੍ਰੋਪਰ ਹੋਊਗੀ ਵੀ ਏਟੀਐਮ ਤੋਂ ਕਾਰਡ ਤੋਂ ਆਪਣਾ ਜਿਵੇਂ ਟ੍ਰਾਂਜੈਕਸ਼ਨ ਘੁੰਮਦੀਆਂ ਨੇ, ਹਾਂਜੀ ਹਾਂ, ਵੀ ਉਹ ਜੈਨੂਇਨ ਕਰਵਾਈ ਸੀ ਉਹਨਾਂ ਨੇ ਜਿਹੜੇ ਆਪਣੇ ਫੰਡ ਦਿਖਾਏ ਸੀਗੇ। ਹਾਂਜੀ, ਉਹ ਫੰਡ ਉਹਨਾਂ ਕੋਈ ਮਤਲਬ ਸਟੇਟਮੈਂਟ ਨਹੀਂ, ਕੋਈ ਕੁਛ ਨਹੀਂ, ਉਹਨਾਂ ਦਾ ਮਤਲਬ ਇੱਕ ਮੇਰਾ ਅਕਾਊਂਟ ਸੀਗਾ ਜਿਹਦੇ ਵਿੱਚ ਕਾਫੀ ਘੱਟ ਬੈਲੈਂਸ ਸੀਗਾ, ਮੈਂ ਮਤਲਬ ਦਿਖਾਇਆ ਉਹਨਾਂ ਨੇ, ਮੈਨੂੰ ਕਹਿੰਦੇ ਵੀ ਸਾਰੇ ਕਢਵਾ ਲਿਓ, ਮੈਂ ਦਿਖਾਈ, ਮੈਂ ਕਿਹਾ ਵੀ ਜੀ ਤਾਂ ਕਾਫੀ ਘੱਟ ਹੈ ਬੈਲੈਂਸ, ਉਹਨਾਂ ਦੇਖ ਲੈਂਦੇ ਕੋਈ ਚੱਕਰ ਨਹੀਂ, ਉਹ ਵੀ ਲਾ ਦਈ, ਹਾਂ ਜਦੋਂ ਮਤਲਬ ਮੇਰੀ ਰਿਫਿਊਜ਼ਲ ਆਈ ਹੈ ਤਾਂ ਉਹਦੇ ਵਿੱਚ ਉਹ ਮੈਂਸ਼ਨ ਕੀਤੀ ਹੋਈ ਸੀ ਉਹ ਘੱਟ ਰਕਮ ਵੀ ਤੁਹਾਡੀ ਇਹਦੇ ਵਿੱਚ ਮਤਲਬ ਬਹੁਤ ਜ਼ਿਆਦਾ ਘੱਟ ਰਕਮ ਹੈ। ਅੱਛਾ, ਹਾਂਜੀ ਹਾਂ, ਤੇ ਫਿਰ ਜਿਹੜਾ ਉਹਨਾਂ ਨੇ ਤੁਹਾਡਾ ਜਿਹੜਾ ਅਕਾਊਂਟ ਫੇਕ ਅਕਾਊਂਟ ਬਣਾਇਆ, ਫੇਕ ਅਕਾਊਂਟ ਉਹ ਫਿਰ ਤੁਸੀਂ ਬੰਦ ਕਰਤਾ? ਉਹ ਬੰਦ ਕਰਤਾ ਜੀ, ਫਿਰ ਮੈਂ ਬੰਦ ਕਰਤਾ, ਫਿਰ ਤੁਸੀਂ ਆਪਣਾ ਜੈਨੂਨ ਉਹ ਚਲਾਇਆ ਜੀ ਫਿਰ ਮੈਂ ਪਿਛਲੇ, ਫਿਰ ਉਹਦੇ ਵਿੱਚ ਕਿੰਨੀ ਕੁ ਖੇਚਲ ਕਰਨੀ ਪਈ ਜਿਵੇਂ ਸਮਝਾਇਆ, ਕਿੰਨਾ ਕੁ ਔਖਾ ਕੰਮ ਸੀ ਉਹ? ਕੰਮ ਤਾਂ ਕੋਈ ਔਖਾ ਨਹੀਂ, ਸਿਰਫ ਇੱਕ ਵੇਟ ਕਰਨੀ ਸੀ, ਵੇਟ ਕਰਨੀ ਸੀ, ਕੰਮ ਔਖਾ ਨਹੀਂ ਸੀ, ਕੋਈ ਕਾਲੀ ਦਾ ਨੁਕਸਾਨ ਉਹ ਚੀਜ਼ ਹੋ ਗਿਆ ਜੀ, ਕੋਈ ਮੈਨੂੰ ਕੋਈ ਫੇਕ ਪੇਪਰ ਤਿਆਰ ਕਰਨ ਨੂੰ ਨਹੀਂ ਕਿਹਾ ਜੀ, ਕੋਈ ਸਮਾਂ ਤੇ ਜਿਹੜਾ ਇੱਕ ਫੇਕ ਦੀ ਉਹ ਵੀ ਕਿਹਾ ਵੀ ਤੁਸੀਂ ਆਪਣਾ ਓਰੀਜਨਲ ਕਰੋ ਇਹ ਚੀਜ਼। ਬਿਲਕੁਲ, ਉਹਦਾ ਇੱਕ ਰੀਜ਼ਨ ਹੁੰਦਾ, ਅਕਸਰ ਇਹ ਗੱਲ ਅਸੀਂ ਕਹਿੰਦੇ ਰਹਿੰਦੇ ਹਾਂ ਕਿ ਵੀਜ਼ਾ ਰਿਫਿਊਜ਼ ਹੋ ਜਾਏ ਕੋਈ ਗੱਲ ਨਹੀਂ, ਪਰ ਆਪਣੀ ਫਾਈਲ ਜਲਦਬਾਜ਼ੀ ਦੇ ਕਾਰਨ ਜਾਂ ਕਿਸੇ ਗਲਤ ਕੰਸਲਟੈਂਟ ਨਾਲ ਮਿਲ ਕੇ ਆਪਣੀ ਫਾਈਲ ਦੇ ਵਿੱਚ ਕੋਈ ਗਲਤ ਇਨਫੋਰਮੇਸ਼ਨ, ਕੋਈ ਗਲਤ ਡਾਕੂਮੈਂਟ ਕਦੇ ਵੀ ਨਾ ਲਗਾਓ, ਕਿਉਂਕਿ ਜੇ ਐਮਬੈਸੀ ਦੇ ਵਿੱਚ ਥੈਂਕ ਕਰੋ ਤੁਸੀਂ, ਅੱਛੀ ਗੱਲ ਹੈ ਕਿ ਤੁਹਾਡੀ ਉਹ ਚੀਜ਼ ਫੜੀ ਨਹੀਂ ਗਈ, ਕਿਉਂਕਿ ਜੇਕਰ ਤੁਹਾਡੀ ਵੀਜ਼ਾ ਆਫਿਸਰ ਕੋਈ ਤੁਹਾਡੀ ਗਲਤ ਇਨਫੋਰਮੇਸ਼ਨ ਨੂੰ ਪਿੱਕ ਕਰ ਲੈਂਦਾ ਜਾਂ ਤੁਹਾਡੀ ਕੋਈ ਫੇਕ ਡਾਕੂਮੈਂਟੇਸ਼ਨ ਨੂੰ ਫੜ ਲੈਂਦਾ ਤਾਂ ਤੁਹਾਨੂੰ ਜਿਹੜਾ ਮਿਸ ਰਿਪ੍ਰੈਜੈਂਟੇਸ਼ਨ ਕਰਕੇ 5 ਈਅਰ ਦਾ ਬੈਨ ਵੀ ਲੱਗ ਸਕਦਾ। ਠੀਕ ਹੈ, ਸੋ ਰਿਫਿਊਜ਼ਲ ਆ ਗਈ ਕੋਈ ਗੱਲ ਨਹੀਂ, ਉਹਦਾ ਸੋਲੂਸ਼ਨ ਹੋ ਜਾਏਗਾ, ਸੋ ਬੈਟਰ ਇਹੀ ਹੈ ਕਰੋ। ਅੱਛਾ, ਹੁਣ ਤੁਸੀਂ ਦੱਸੋ ਕਿ ਤੁਸੀਂ ਉਹਨਾਂ ਨੇ ਵੀ ਤੁਹਾਡੀ ਫਾਈਲ ਲਗਾਈ ਸੀ, ਅਸੀਂ ਵੀ ਲਗਾਈ, ਕੰਮ ਕਰਨ ਦਾ ਤਰੀਕਾ ਜਾਂ ਕੀ ਚਾ ਕਿੰਨਾ ਕੁ ਫਰਕ ਸੀਗਾ? ਬਹੁਤ ਜ਼ਿਆਦਾ ਫਰਕ ਸੀਗਾ, ਜਿਵੇਂ ਕਹਿ ਲਈਏ ਆਪਾਂ ਜ਼ਮੀਨ ਅਸਮਾਨ ਵਾਲਾ ਫਰਕ ਸੀਗਾ ਜੀ। ਪਹਿਲਾਂ ਤਾਂ ਉੱਥੇ ਜਦੋਂ ਜਾਂਦੇ ਸੀਗੇ ਜੀ, ਮਤਲਬ ਸਟਾਫ ਵੀ ਕੋਈ ਜ਼ਿਆਦਾ ਨਹੀਂ ਸੀਗਾ ਉਹਨਾਂ ਕੋਲ, ਠੀਕ ਹੈ, ਪਹਿਲਾਂ ਤਾਂ ਘੰਟਾ ਡੇਢ ਘੰਟਾ ਜਾ ਕੇ ਬੈਠ ਕੇ ਉੱਥੇ ਵੇਟ ਕਰਨੀ ਪੈਂਦੀ ਸੀ ਮਿਲਣ ਲਈ, ਠੀਕ ਹੈ, ਤੇ ਉਸ ਤੋਂ ਬਾਅਦ ਤਾਂ ਕੋਈ ਪੇਪਰਾਂ ਵਾਲੀ ਤਾਂ ਉਹਨਾਂ ਨੇ ਕੋਈ ਗੱਲ ਹੀ ਨਹੀਂ ਕਰਦੇ ਸੀਗੇ ਜੀ, ਉਹ ਤਾਂ ਸਿਰਫ ਇਹ ਪੁੱਛਦੇ ਵੀ ਮੈਰਿਜ ਆ, ਗੱਲੇ ਕੋਈ ਨਹੀਂ, ਕੋਈ ਚੱਕਰ ਨਹੀਂ, ਤੁਹਾਡਾ ਡਨ ਹੈ। ਤੇ ਇੱਥੇ ਤਾਂ ਜੀ ਮਤਲਬ ਆਉਂਦੇ ਹਾਂ ਬਹੁਤ ਵਧੀਆ ਸਰ ਨੇ, ਖਾਸ ਕਰ ਬਹੁਤ ਵਧੀਆ ਤਰੀਕੇ ਨਾਲ, ਉਸ ਤੋਂ ਬਾਅਦ ਜਦੋਂ ਮੇਰੀ ਫਾਈਲ ਲੱਗੀ ਕਰੋਨਾ ਆ ਗਿਆ ਜੀ ਵਿੱਚ, ਠੀਕ ਹੈ, ਉਸ ਟਾਈਮ ਵੀ ਜਦੋਂ ਫੋਨ ਕਰਨਾ ਤਾਂ ਮਤਲਬ ਵਧੀਆ ਮੋਟੀਵੇਟ ਕਰਨਾ ਉਹਨਾਂ ਨੇ ਸਾਨੂੰ ਬਹੁਤ ਵਧੀਆ, ਜਦੋਂ
ਦਰਸ਼ਕਾਂ ਨੂੰ ਸੰਦੇਸ਼ ਲਗਾਉਣਾ ਚਾਹੋਗੇ ਕਿਵੇਂ ਉਹ ਕਿਹੜੀਆਂ ਗੱਲਾਂ ਦਾ ਧਿਆਨ ਰੱਖਣ ਤਾਂ ਕਿ ਉਹਨਾਂ ਨੂੰ ਦੋ ਤਿੰਨ ਮਹੀਨੇ ਦੀ ਬਜਾਏ ਏਦਾਂ 18-20 ਮਹੀਨੇ ਵੇਟ ਨਾ ਕਰਨੀ ਪਵੇ? ਮੈਂ ਤਾਂ ਜੀ ਇਹੀ ਦੱਸਣਾ ਚਾਹੁੰਦਾ, ਮੇਨ ਗੱਲ ਤਾਂ ਜੀ ਵੀ ਆਪਣਾ ਇਹ ਨਾ ਸੋਚੋ ਜੀ ਵੀ ਮੇਰੀ ਮੈਰਿਜ ਪੁਰਾਣੀ ਹੈ ਤਾਂ ਆਪਣਾ ਪੱਕਾ ਹੀ ਹੈ। ਮੈਰਿਜ ਤਾਂ ਚਲੋ ਆਪਣੀ ਜੈਨੂਨ ਗੱਲ, ਵਧੀਆ ਗੱਲ ਆ, ਉਹ ਇੱਕ ਪਲੱਸ ਪੁਆਇੰਟ ਆ ਜੀ ਆਪਣਾ ਉਹ, ਬਟ ਜਿਹੜੀ ਮੇਨ ਚੀਜ਼ ਆ ਆਪਣੇ ਜਿਹੜੇ ਪੇਪਰ ਵਰਕ ਹੈ ਆਪਣਾ ਫਾਈਨੈਂਸ਼ੀਅਲ ਆਪਣਾ ਸਾਰਾ ਦੇਖਣਾ, ਉਹ ਬਹੁਤ ਜ਼ਰੂਰੀ ਹੈ ਜੀ, ਜੋ ਕਿ ਮੈਨੂੰ ਇੱਥੇ ਸਮਝਾਇਆ ਕਿ ਜੀ ਵੀ ਸਿਸਟਮ ਇਹ ਇੱਦਾਂ ਨੂੰ ਐਵੇਂ ਕਰੋ, ਇਹਨੂੰ ਐਵੇਂ ਕਰੋ, ਉਹ ਸਿਸਟਮ ਬਹੁਤ ਵਧੀਆ ਸੀਗਾ ਜੀ। ਸੋ ਸੈਟੀਸਫਾਈ ਹੋ? ਬਿਲਕੁਲ ਜੀ ਬਿਲਕੁਲ, ਬਹੁਤ ਵਧੀਆ। ਬਾਕੀ ਦਰਸ਼ਕਾਂ ਨੂੰ ਕੀ ਕਹੋਗੇ? ਮੈਂ ਦਰਸ਼ਕਾਂ ਨੂੰ ਕਹੂੰਗਾ ਜੀ ਵੀ ਤੁਸੀਂ ਇੱਕ ਵਾਰੀ ਜ਼ਰੂਰ ਆ ਕੇ ਇੱਥੇ ਆਪਣਾ ਪੇਪਰ ਦਿਖਾਓ ਵੀ ਸਾਡਾ ਕਿਵੇਂ ਹੋ ਸਕਦਾ, ਤੇ ਉਹਦੇ ਤੇ ਆਮਲ ਵੀ ਕਰੋ, ਇਹ ਨਾ ਸੋਚੋ ਹਾਂਜੀ ਆਮਲ ਵੀ ਕਰੋ, ਕਿਉਂਕਿ ਮੈਂ ਉਸ ਚੀਜ਼ ਦਾ ਬਹੁਤ ਜ਼ਿਆਦਾ ਘਾਟਾ ਖਾਧਾ। ਮੈਂ ਮੇਰੀ ਵਾਈਫ ਨੂੰ 2.5 ਸਾਲ ਤੋਂ ਉੱਪਰ ਹੋ ਗਈ ਜੀ ਗਏ ਨੂੰ, ਤੇ ਉਰੇ ਮੈਂ ਬੈਠਿਆ, ਇਸ ਦੌਰਾਨ ਮਤਲਬ ਟੈਨਸ਼ਨਾਂ ਵੀ ਬਹੁਤ ਹੁੰਦੀਆਂ ਨੇ ਜੀ, ਇਸ ਲਈ ਮੈਂ ਕਹਿਣਾ ਵੀ ਤੁਸੀਂ ਇੱਕ ਵਾਰੀ ਗਲੋਬ ਜ਼ਰੂਰ ਆ ਕੇ ਦੇਖੋ ਤਾਂ ਤੁਸੀਂ ਮਤਲਬ ਗੱਲਾਂ ਵੀ ਮੰਨੋ ਤੇ ਤੁਹਾਨੂੰ ਮਤਲਬ ਪੋਜ਼ਿਟਿਵਿਟੀ ਵੀ ਬਹੁਤ ਮਿਲੂਗੀ ਤੇ ਰਿਜ਼ਲਟ ਦਾ ਆਪਣੇ ਹੱਕ ਜੀ ਆਉਣਾ ਜੀ ਇੱਥੇ ਆ ਕੇ। ਚਲੋ ਹੁਣ ਖੁਸ਼ ਹੋ? ਬਿਲਕੁਲ ਖੁਸ਼ ਹੈ ਜੀ, ਬਹੁਤ ਬਿਲਕੁਲ ਜੀ ਬਿਲਕੁਲ, ਬਹੁਤ ਬਹੁਤ ਧੰਨਵਾਦ ਜੀ। ਚਲੋ ਕੰਗਰੈਚੁਲੇਸ਼ਨ ਅਗੇਨ ਐਂਡ ਆਲ ਦਾ ਬੈਸਟ। ਸੋ ਦੋਸਤੋ, ਜਗਜੀਤ ਨੇ ਤੁਹਾਡੇ ਨਾਲ ਆਪਣਾ ਐਕਸਪੀਰੀਅੰਸ ਵੀ ਸ਼ੇਅਰ ਕੀਤਾ, ਇਹ ਵੀ ਦੱਸਿਆ ਕਿ ਇਹਨਾਂ ਨੇ ਸਾਡੀਆਂ ਗੱਲਾਂ ਸਮਝ ਤਾਂ ਲਈਆਂ ਸੀ ਪਰ ਪੂਰੀ ਤਰ੍ਹਾਂ ਅਮਲ ਨਹੀਂ ਕੀਤਾ, ਠੀਕ ਹੈ। ਸੋ ਉਹਦਾ ਇਹਨਾਂ ਨੂੰ ਹਰਜਾਨਾ ਵੀ ਦੇਣਾ ਪਿਆ, ਟਾਈਮ ਵੇਸਟ ਹੋਇਆ, ਠੀਕ ਹੈ। ਸੋ ਜੇਕਰ ਤੁਸੀਂ ਵੀ ਆਪਣੀ ਫਾਈਲ ਲਗਾਉਣਾ ਚਾਹੁੰਦੇ ਹੋ ਤਾਂ ਸਪੈਸ਼ਲ ਐਡਵਾਈਸ ਹੈ, ਜਲਦਬਾਜ਼ੀ ਬਿਲਕੁਲ ਨਾ ਕਰੋ, ਚੰਗੀ ਤਰ੍ਹਾਂ ਪੇਸ਼ੈਂਸ ਦੇ ਨਾਲ ਆਪਣੀ ਫਾਈਲ ਦੇ ਡਾਕੂਮੈਂਟ ਤਿਆਰ ਕਰੋ, ਪੂਰੀ ਗੱਲ ਨੂੰ ਸਮਝੋ, ਠੀਕ ਹੈ। ਅਤੇ ਵਾਰ ਵਾਰ ਜਿਹੜੀ ਗੱਲ ਹੈ, ਅੱਛੇ ਅਤੇ ਐਕਸਪੀਰੀਅੰਸਡ ਕੰਸਲਟੈਂਟ ਜਿਹਨੂੰ ਪ੍ਰੋਪਰ ਇਸ ਪ੍ਰੋਡਕਟ ਦੀ ਨੌਲੇਜ ਹੈ, ਬਹੁਤ ਲੋਕ ਬਹੁਤ ਤਰ੍ਹਾਂ ਦਾ ਵੀਜ਼ਾ ਮਾਰਕੀਟ ਦੇ ਵਿੱਚ ਕਰਦੇ ਨੇ ਪਰ ਹਰ ਬੰਦੇ ਨੂੰ ਸਪਾਊਸ ਓਪਨ ਵਰਕ ਪਰਮਿਟ ਦੀ ਨੌਲੇਜ ਨਹੀਂ ਹੈਗੀ ਹੈ, ਖੇਚਲ ਦੇ ਮਾਰੇ ਜਾਂ ਦੂਰ ਜਾਣ ਦੇ ਮਾਰੇ ਜਾਂ ਡਾਕੂਮੈਂਟੇਸ਼ਨ ਤੋਂ ਤਿਆਰ ਕਰਨ ਦੇ ਮਾਰੇ ਅਕਸਰ ਜਿਹੜੇ ਨੇ ਜਾਣੇ ਅਣਜਾਣੇ ਦੇ ਵਿੱਚ ਲੋਕ ਉਹਨਾਂ ਤੋਂ ਫਾਈਲ ਲਗਾ ਲੈਂਦੇ ਨੇ। ਸੋ ਇਸ ਤਰ੍ਹਾਂ ਦਾ ਬਹੁਤ ਸਾਰੇ ਕੇਸਿਸ ਦੇ ਵਿੱਚ ਜਿਹੜਾ ਉਹਨਾਂ ਨੂੰ ਨੁਕਸਾਨ ਦਾ ਸਾਹਮਣਾ ਕਰਨਾ ਪੈਂਦਾ। ਸੋ ਧਿਆਨ ਰੱਖੋ ਇਸ ਗੱਲ ਦਾ। ਜੇਕਰ ਤੁਸੀਂ ਸਾਡੀ ਟੀਮ ਦੀ ਕੋਈ ਹੈਲਪ ਲੈਣਾ ਚਾਹੁੰਦੇ ਹੋ ਤਾਂ ਤੁਸੀਂ ਸਾਨੂੰ ਸੋਸ਼ਲ ਮੀਡੀਆ ਰਾਹੀਂ ਵੀ ਆਪਣੀ ਕੁਐਰੀ ਮਾਰਕ ਕਰ ਸਕਦੇ ਹੋ ਜਾਂ ਤੁਸੀਂ ਸਾਡੇ ਆਫਿਸ ਆ ਕੇ ਵਿਜ਼ਿਟ ਕਰ ਸਕਦੇ ਹੋ। ਅਸੀਂ ਕੋਸ਼ਿਸ਼ ਕਰਾਂਗੇ ਇਹਨਾਂ ਦੀ ਤਰ੍ਹਾਂ ਤੁਹਾਨੂੰ ਵੀ ਵੀਜ਼ਾ ਲੈਣ ਦੇ ਵਿੱਚ ਤੁਹਾਡੀ ਹੈਲਪ ਕਰ ਸਕੀਏ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਜੇ ਤੁਹਾਨੂੰ ਵੀਡੀਓ ਅੱਛਾ ਲੱਗਿਆ ਤਾਂ ਤੁਸੀਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰੋ ਸੋ ਦੈਟ ਹੋਰਾਂ ਨੂੰ ਵੀ ਇਸ ਬਾਰੇ ਅਵੇਅਰਨੈਸ ਆ ਸਕੇ। ਥੈਂਕ ਯੂ ਵੈਰੀ ਮੱਚ।